कूबे चक जिहड़े लोग सियालकोट दे ने वो कूबे चक जिहड़ा है आपां फरदोस आशिक मान जिहड़ी है जनाब उन्हां दा पिंड है और उन्हां दा महला है अल्लाह वास्ते जिहड़ी जगह है जनाब ये सानू दित्ती है साडे भाई ने तलक उन्हां दा सियालकोट नाल ही है और असी उन्हां दे मशकूर और ममनून हाँ और अल्लाह करे कि बहुत जल्द जिहड़ा है जगह बन जाए और जनाब इंशाल्लाह बफजले खुदा अल्लाह रब्बुल इज्जत ने चाहिया तो इतने जल्द जिहड़ा जी काम शुरू हो जाएगा वो बेचारे सड़कों पर दर बदर हो जाते हैं इंशाल्लाह बफजले खुदा वो साडे मां बाप होणगे असी उन्होंने इतने लैके आवांगे और असी लिया के उन्होंने इतने जिहड़ा इंशाल्लाह बफजले खुदा वो तीन टाइम अच्छा खाना खाणगे अल्लाह अल्लाह करनगे दुआवां देणगे और असी उन्हां दी खिदमत करांगे असी चुके वालदन साढ़े जड़े ने वो दुनिया तो गुजर गए ने बिस्मिल्लाह रहमान रहीम नाजरीन तुहाडी खिदमत च हाजिर है तुहाडा होस्ट बाबर बेगर तुसीं वेख रहे हो अपना ए बी एच टी वी अज जी 20 दिसंबर 2022 ते मैं अलहमदुल्ला अज आ रहा जी सियालकोट गड्डी मैं स्टार्ट कर ली है सर्दी बहुत ज़्यादा है इंतहाई लेकिन सूरज भी चमक रहा है लेकिन ये वेख के मैं जनाब जा रहा जी सियालकोट जिते सानू डेढ़ कनाल जगह एक भाई ने साडे अल्लाह की रज़ा वास्ते और अल्लाह वास्ते जिहड़ी जगह उन्होंने सानू दित्ती डेढ़ कनाल जिते असी ओल्ड ए चौम जनाब उहदा आगाज़ करन जा रहे हैं तो अज जनाब असी पहला सफ़र बकायदा वर्किंग ना सियालकोट की तरफ कर रहे हैं तो अल्लाह ताला सानू साबित कदम रखे और बहुत जल्द बिल्डिंग जिहड़ी है वजूद च आ जाए जिथे गरीब नादार और जिहड़े जिन्हां लोकां को रहण दी जगह नहीं जिहड़े खास तौर पर ओल्ड मतलब साडियां कह लो कि मावां दी जगह खवातीन बेचारियां तो उन्हां वास्ते जगह बना रहे हैं तो जनाब मैं रस्ते लवांगा जी डॉक्टर रफीक साहब नूं और मेरा साहबजादा हाफिज़ फिजान बेग तो चलो चलने हैं लो जनाब आगाज़ करने हैं बिस्मिल्लाह जी नादरीन मैं जी हाफिज़ साहब आ गए हैं जी हाफिज़ साहब नूं नाल ले लिया तो जनाब एक होर बच्चा साडा तो ये भी आ गए तो जनाब लो जी आ गए हैं डॉक्टर साहब जी लो जी डॉक्टर साहब ने भी रिसीव कर लिया तो जनाब असीं हुण मूव करांगे सियालकोट की तरफ तो लो दुआ करना जी ये सफ़र जिहड़ा जनाब सफ़र खैर होवे और अल्लाह ताला ए सफ़र तो सियालकोट तक लेकिन बहुत लंबा सफ़र है चूँकि ओल्ड एज होम ए बिल्डिंग जिहड़ी है महंगाई बहुत हो चुकी है वैसे तो साडा अंदाज़ा सी जदों सानूं प्लाट मिलिया सी कि तकरीबन ये कोई 5-4 करोड़ का प्रोजेक्ट होएगा लेकिन हुण पता नहीं किन्ने करोड़ लगनगे असीं इहनूं 10 करोड़ तो भी उत्ते दा प्रोजेक्ट कह सकते हैं लेकिन जी ये असी तो कोशिश करनी है तो मदद अल्लाह ताला ने करनी है तो बस एहसास जनाब भाइयों ने करना है तो इंशाल्लाह ये बहुत जल्द वजूद च आएगी अल्लाह ने चाहे तो जदों अल्लाह नूं मंजूर होया तो असी जा रहे हैं लो जनाब आओ तुहानूं चल के फिर उत्थे दिखाने हैं जी नाज़रीन अलहमदुल्ला असी पहुँच चुके हैं जी जिते साड़ी जगह है ये जड़ा ये रोड है जी ये कैंट तो निकल रहा है और इस जगह का नाँ है रिम कूबे चक तो अगर थोड़ा जावे असी कूबे चक जो लोग सियालकोट के ने वो कूबे चक जड़ा ये आप फरदोस आशिक मान जी जनाब उन्हों का पिंड है और उन्हों का महला है और इतने भी कोई तमीर हो रही है जी ए जड़ा ने जी ए जगह जी साढ़े को जी जगह तुम देख रहे हो जिते सब्जा ये जनाब अल्लाह वास्ते जी जगह है जनाब ये सानू दिती है साढ़े भाई ने तलक उन्हों का सियालकोट नाल ही है और असी उन्होंने मशकूर और ममनून हाँ और अल्लाह करे कि बहुत जल्द जिहड़ा है जगह बन जाए और जनाब इंशाल्लाह बफजले खुदा अल्लाह रब्बुल इज्जत ने चाहिया तो इतने जल्द जिहड़ा जी काम शुरू हो जाएगा और ये असी बनाना चाहते हैं जी ओल्ड एज होम और मैं दसदा चला जी ए चूंकि उन्होंने सेंटर जिहड़ा नक्शा है ऐसे सेंटर च उन्होंने गली रखी है और सज्जे और खब्बे जिहड़ा मकान होणगे और साडी जगह जिहड़ी है बिल्कुल आ के बिल्कुल मत्थे दे सामने ने आ जिहड़ा लास्ट प्लाट तुसीं देख रहे हो ये साडा प्लाट है और डेढ़ कनाल ये जनाब खिदमत इंसानियत का प्लाट है और अलहमदुल्ला
ਇਹਦਾ ਜਿਹੜਾ ਜਨਾਬ ਅਸੀਂ ਅੱਲਾ ਨੇ ਚਾਹਿਆ ਪਰ ਫਜ਼ਲੇ ਖੁਦਾ ਅਸੀਂ ਓਲਡ ਏਜ ਹੋਮ ਜਿਹੜਾ ਜੀ ਅਸੀਂ ਉੱਥੇ ਸ਼ੁਰੂ ਕਰਨਾ ਚਾਹੁੰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇੱਥੇ ਅਸੀਂ ਇਸ ਚੀਜ਼ ਦੀ ਬੜੀ ਸ਼ਿੱਦਤ ਨਾਲ ਕਮੀ ਮਹਿਸੂਸ ਕੀਤੀ ਹੈ ਕਿਉਂਕਿ ਪਾਕਿਸਤਾਨ 'ਚ ਔਰ ਪੰਜਾਬ 'ਚ ਓਲਡ ਏਜ ਹੋਮ ਜਿਹੜੇ ਨੇ ਉਹ ਬਹੁਤ ਘੱਟ ਨੇ ਅਤੇ ਅਗਰ ਕੋਈ ਹੈ ਵੀ ਹੈ ਤਾਂ ਉੱਥੇ ਵੇ ਕਿ ਜਿਹੜਾ ਬੰਦਾ ਥੋੜ੍ਹਾ ਜਿਹਾ ਲਾਗਰ ਜਾਂ ਬਿਮਾਰ ਹੈ ਉਹਨੂੰ ਨਹੀਂ ਰੱਖਿਆ ਜਾਂਦਾ ਉੱਥੇ ਉਹਨਾਂ ਲੋਕਾਂ ਨੂੰ ਰੱਖਿਆ ਜਾਂਦਾ ਜਿਹੜੇ ਲੋਕ ਐਕਟਿਵ ਨੇ ਚੂੰਕਿ ਅਸੀਂ ਇਹ ਬਜ਼ਾਤੇ ਖੁਦ ਜਦੋਂ ਸਾਡੀ ਇੱਕ ਸਟੇਜ ਦੀ ਆਰਟਿਸਟ ਨੇ ਸਨਮ ਨਾਜ਼ੀ ਅੱਲਾ ਨੂੰ ਪਿਆਰੇ ਹੋ ਗਏ ਨੇ ਉਹਨਾਂ ਦਾ ਵਿਲਾਗ ਜਿਹੜਾ ਹੈ ਉਹ ਸਾਡੇ ਮਤਲਬ ਮੌਜੂਦ ਹੈ ਚੈਨਲ 'ਤੇ ਉਹਨਾਂ ਨੂੰ ਅੱਲਾ ਜਨਮ ਨਸੀਬ ਕਰੇ ਮੰਜ਼ਰ ਅਮੀਨ ਸਾਹਿਬ ਔਰ ਸਾਡੇ ਉਸਤਾਦੇ ਮੋਹਤਰਮ ਸੀਨੀਅਰ ਸਾਡੇ ਅੱਬਾ ਜੀ ਜਵਾਦ ਵਸੀਮ ਸਾਹਿਬ ਔਰ ਜਨਾਬ ਬਜ਼ਾਤੇ ਖੁਦ ਬੰਦਾ ਨਾ ਚੀਜ਼ ਬਾਬਰ ਬੇਗ ਅਸੀਂ ਉਹਨਾਂ ਨੂੰ ਪੂਰੇ 2 ਦਿਨ ਲੈ ਕੇ ਫਿਰਦੇ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਕਿਸੇ ਓਲਡ ਏਜ ਹੋਮ 'ਚ ਜਿਹੜਾ ਅਸੀਂ ਰਖਵਾ ਸਕੀਏ ਲੇਕਿਨ ਓਲਡ ਹੋਮ ਨਾ ਹੋਣ ਦੇ ਬਰਾਬਰ ਹੈ ਠੀਕ ਹੈ ਜੀ ਅਤੇ ਅਸੀਂ ਅਲਹਮਦੁਲਿਲਾ ਇੱਥੇ ਜਿਹੜਾ ਸਿਲਸਿਲਾ ਬਣਾਵਾਂਗੇ ਅਸੀਂ ਇਹਨੂੰ ਫਿਲਹਾਲ ਸਾਡਾ ਪ੍ਰੋਗਰਾਮ ਹੈ ਡਬਲ ਮੰਜ਼ਿਲ ਬਣਾਉਣ ਦਾ ਔਰ ਅਸੀਂ ਚਾਹੁੰਦੇ ਹਾਂ ਇਹਦਾ ਸਟਰਕਚਰ ਬਣਾਈਏ ਸਟਰਕਚਰ ਬਣਾ ਕੇ ਵਿੱਚ ਉਹਦੇ ਦੀਵਾਰਾਂ ਬਣ ਜਾਣ ਔਰ ਅਸੀਂ ਇੱਥੇ ਕਮਰੇ ਔਰ ਹਾਲ ਜਿਹੜੇ ਨੇ ਉਹ ਬਣਵਾ ਕੇ 1.5 ਕਨਾਲ ਦਾ ਸਾਡੇ ਕੋਲ ਏਰੀਆ ਦੇ ਅਸੀਂ ਇੱਕ ਛੋਟਾ ਜਿਹਾ ਲਾਨ ਵੀ ਰੱਖੀਏ ਔਰ ਇਹਦਾ ਨਕਸ਼ਾ ਜਿਹੜਾ ਉਹ ਵੀ ਮੈਂ ਐਸੇ ਵਿਲਾਗ ਦੇ ਵਿੱਚ ਹੀ ਜਿਹੜਾ ਮਤਲਬ ਇਨਸ਼ਾਅੱਲਾ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ ਔਰ ਇਹ ਜਨਾਬ ਅਸੀਂ ਦੀ ਤਮੀਰ ਉਹ ਤਰੱਕੀ ਚਾਹੁੰਦੇ ਹਾਂ ਇਹਦੇ 'ਚ ਇਹ ਉਸੇ ਜਿਹੜਾ ਟਾਈਟਲ ਤੁਸੀਂ ਪੜ੍ਹਿਆ ਕਿ 1.5 ਕਨਾਲ ਦਾ ਪਲਾਟ ਕੈਂਟ ਦੇ ਬਿਲਕੁਲ ਕਰੀਬ ਬਿਲਕੁਲ ਫਰੀ ਜੀ ਹੋਇਆ ਬਿਲਕੁਲ ਫਰੀ ਹੈ ਜੀ ਇਹ ਨਾ ਤੁਹਾਡਾ ਨਾ ਮੇਰਾ ਇਹ ਨਾ ਕਿਸੇ ਦਾ ਇਹ ਅੱਲਾ ਵਾਸਤੇ ਵੇ ਇਹ ਉਹਨਾਂ ਲੋਕਾਂ ਵਾਸਤੇ ਜਗ੍ਹਾ ਜਿਹੜੀ ਹੈ ਜਿਨ੍ਹਾਂ ਲੋਕਾਂ ਦਾ ਕੋਈ ਘਰ ਨਹੀਂ ਉਹ ਇਸ ਘਰ ਦੇ ਮਾਲਕ ਨੇ ਜਿਨ੍ਹਾਂ ਦੀ ਔਲਾਦ ਅੱਲਾ ਮਾਫ਼ ਫਰਮਾਏ ਅੱਲਾ ਤਾਲਾ ਉਹਨਾਂ ਨੂੰ ਅਕਲ ਦੇਵੇ ਜਿਹੜੇ ਆਪਣੇ ਮਾਂ ਵਾਲਦੈਨ ਨੂੰ ਆਪਣੇ ਮਾਂ ਬਾਪ ਨੂੰ ਘਰੋਂ ਕੱਢ ਦਿੰਦੇ ਨੇ ਉਹ ਵਿਚਾਰੇ ਸੜਕਾਂ 'ਤੇ ਦਰਬਦਰ ਹੋ ਜਾਂਦੇ ਨੇ ਇਨਸ਼ਾਅੱਲਾ ਬਾ ਫਜ਼ਲੇ ਖੁਦਾ ਉਹ ਸਾਡੇ ਮਾਂ ਬਾਪ ਹੋਣਗੇ ਅਸੀਂ ਉਹਨਾਂ ਨੂੰ ਇੱਥੇ ਲੈ ਕੇ ਆਵਾਂਗੇ ਔਰ ਅਸੀਂ ਲਿਆ ਕੇ ਉਹਨਾਂ ਨੂੰ ਇੱਥੇ ਜਿਹੜਾ ਇਨਸ਼ਾਅੱਲਾ ਬਾ ਫਜ਼ਲੇ ਖੁਦਾ ਉਹ 3 ਟਾਈਮ ਅੱਛਾ ਖਾਣਾ ਖਾਣਗੇ ਅੱਲਾ ਅੱਲਾ ਕਰਨਗੇ ਦੁਆਵਾਂ ਦੇਣਗੇ ਔਰ ਅਸੀਂ ਉਹਨਾਂ ਦੀ ਖਿਦਮਤ ਕਰਾਂਗੇ ਅਸੀਂ ਚੁੱਕੇ ਵਾਲਦੈਨ ਸਾਡੇ ਜਿਹੜੇ ਨੇ ਉਹ ਦੁਨੀਆ ਤੋਂ ਗੁਜ਼ਰ ਗਏ ਨੇ ਔਰ ਜਿਨ੍ਹਾਂ ਦੇ ਹੈ ਨੇ ਮੈਂ ਉਹਨਾਂ ਨੂੰ ਫਿਰ ਮੈਸੇਜ ਦਿਆਂਗਾ ਉਹਨਾਂ ਦਾ ਜ਼ਿਆਦਾ ਤੋਂ ਜ਼ਿਆਦਾ ਅਦਬ ਕਰੋ ਉਹਨਾਂ ਦਾ ਇਹਤਰਾਮ ਕਰੋ ਉਹਨਾਂ ਨਾਲ ਮੁਹੱਬਤ ਕਰੋ ਇਹ ਜੰਨਤ ਦੀਆਂ ਕੁੰਜੀਆਂ ਨੇ ਇਹ ਇੱਕ ਤਾਂ ਖਾਨਾ ਕਾਬਾ ਜਾ ਕੇ ਵੇਖਣਾ ਪੈਂਦਾ ਇੱਕ ਉਹ ਖਾਨਾ ਕਾਬਾ ਜਿਹੜਾ ਘਰ 'ਚ ਮੌਜੂਦ ਹੁੰਦਾ ਅਤੇ ਮੈਂ ਤੁਹਾਨੂੰ ਇਹ ਕਹਾਂਗਾ ਅਤੇ ਤੁਸੀਂ ਸਾਡੇ ਨਾਲ ਜਿਹੜਾ ਜੁੜੇ ਰਹੋ ਔਰ ਸਾਡੇ ਨਾਲ ਮਜ਼ੀਦ ਲੋਕਾਂ ਦੇ ਜੁੜਨ ਦੀ ਜ਼ਰੂਰਤ ਹੈ ਤਾਂ ਕਿ ਇਹਦੀ ਰਫ਼ਤਾਰ ਤੇਜ਼ੀ ਨਾਲ ਜਿਹੜੀਆਂ ਨੇ ਇਹਦੀਆਂ ਬੁਨਿਆਦਾਂ ਚੁੱਕੀਆਂ ਜਾਣ ਔਰ ਇਹ ਜਿਹੜਾ ਰਕਬਾ ਜਲਦ ਤੋਂ ਜਲਦ ਬਣ ਸਕੇ ਬਿਲਕੁਲ ਨਾਲ ਜਿਹੜਾ ਇੱਥੇ ਜੀ ਆਪਣਾ ਇੱਕ ਮਦਰਸਾ ਬਣ ਰਿਹਾ ਔਰ ਨਾਲ ਫੈਕਟਰੀਆਂ ਨੇ ਦਿਖਾਓ ਜੀ ਜ਼ਰਾ ਫੈਕਟਰੀਆਂ ਨੇ ਜੀ ਲੇਕਿਨ ਇਹ ਫੈਕਟਰੀਆਂ ਸ਼ੋਰੋ ਬੁੱਲ ਵਾਲੀਆਂ ਨਹੀਂ ਹੈ ਇੱਥੇ ਉਹ ਕੰਮ ਹੁੰਦਾ ਲੈਦਰ ਵਗੈਰਾ ਦਾ ਅਤੇ ਖੈਰ ਮੁਖਤਲਿਫ ਚੀਜ਼ਾਂ ਬਣਦੀਆਂ ਨੇ ਅਲਬੱਤਾ ਮੈਂ ਉਮੀਦ ਕਰਨਾ ਇਨਸ਼ਾਅੱਲਾ ਜਿਹੜੇ ਮੁਹੱਈਅਰ ਹਜ਼ਰਾਤ ਨੇ ਉਹਨਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ ਮੈਂ ਕਹਾਂਗਾ ਕਿ ਜਲਦ ਅਜ਼ ਜਲਦ ਉਹ ਰਾਬਤੇ 'ਚ ਆਉਣ ਔਰ ਤੁਸੀਂ ਕੁਛ ਵੀ ਨਹੀਂ ਕਰ ਸਕਦੇ ਅਤੇ ਅੱਲਾ ਦੀ ਰਜ਼ਾ ਵਾਸਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਉਹਨਾਂ ਦੋਸਤਾਂ ਨੂੰ ਜਿਹੜੇ ਤੁਹਾਡੇ ਖਿਆਲ 'ਚ ਤੁਹਾਡੇ ਦਿਲ 'ਚ ਹੋਣ ਮਤਲਬ ਤੁਹਾਨੂੰ ਹੋਵੇ ਕਿ ਯਾਰ ਇਹ ਕੁਛ ਕਰ ਸਕਦੇ ਨੇ ਭਾਵੇਂ ਉਹ 1000 ਰੁਪਏ ਕਿਉਂ ਨਾ ਕਰ ਸਕਦੇ ਹੋਣ ਅਤੇ ਉਹਨਾਂ ਤੱਕ ਸਾਡੀ ਵੀਡੀਓ ਪਹੁੰਚਾ ਦੇਣਾ ਸ਼ੇਅਰ ਕਰਨਾ ਇਹਨੂੰ ਅਸੀਂ ਜਲਦ ਤੋਂ ਜਲਦ ਜਿਹੜਾ ਤਮੀਰ ਕਰਨਾ ਚਾਹੁੰਦੇ ਹਾਂ ਔਰ ਸਾਡੇ ਲੇਟ ਹੋਣ ਦੀ ਵਜ੍ਹਾ ਜਗ੍ਹਾ ਸਾਨੂੰ ਤਕਰੀਬਨ 1 ਸਾਲ ਹੋ ਗਿਆ ਸਾਨੂੰ ਜਗ੍ਹਾ ਮਿਲ ਗਈ ਹੋਈ ਹੈ ਪਿਛਲੀਆਂ ਸਰਦੀਆਂ ਦੀ ਲੇਕਿਨ ਸਾਡੇ ਲੇਟ ਹੋਣ ਦੀ ਜਿਹੜੀ ਵਜ੍ਹਾ ਉਹ ਇਹੀ ਹੈ ਕਿ ਐਡਮਿਸ਼ਨ ਸਾਡੇ ਕੋਲ ਮੌਜੂਦ ਨਹੀਂ ਸੀ ਸਾਡੇ ਕੋਲ ਇੰਨੇ ਪੈਸੇ ਨਹੀਂ ਸਨ ਅਸੀਂ ਇਹਨੂੰ ਬਣਵਾ ਸਕਦੇ ਸੋ ਇਹ ਵੇ ਕਿ ਅਸੀਂ ਇਹਨੂੰ ਹੁਣ ਫਿਲ ਫੌਰ ਜਿਹੜਾ ਅਸੀਂ ਇਹਦੇ 'ਤੇ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ ਉਹਦੇ 'ਚ ਤੁਹਾਡੇ ਅਹਿਸਾਸ ਦੀ ਵੀ ਜ਼ਰੂਰਤ ਹੈ ਅਤੇ ਤੁਹਾਡੇ ਸਾਥ ਦੀ ਵੀ ਜ਼ਰੂਰਤ ਹੈ ਅਤੇ ਇਹਦਾ ਅਜਰ ਅੱਲਾ ਕੋਲ ਮਹਫੂਜ਼ ਹੈ ਉਹ ਤੁਹਾਨੂੰ ਅੱਲਾ ਰੱਬੁਲ ਇੱਜ਼ਤ ਦੇਣਗੇ ਅਸੀਂ ਸਿਰਫ ਤੁਹਾਨੂੰ ਦੁਆ ਦੇ ਸਕਦੇ ਹਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੁਹਾਡੇ ਇੱਕ ਰਿਕੁਐਸਟ ਹੈ ਮੈਂ ਉਮੀਦ ਕਰਨਾ ਕਿ ਤੁਸੀਂ ਇਹਨੂੰ ਸ਼ੇਅਰ ਜ਼ਰੂਰ ਕਰੋਗੇ ਇਹਦੇ ਨਾਲ ਹੀ ਮੈਂ ਤੁਹਾਡੇ ਕੋਲੋਂ ਇਜਾਜ਼ਤ ਚਾਹਾਂਗਾ ਫਿਰ ਇਨਸ਼ਾਅੱਲਾ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗਾ ਕਿਸੇ ਨਵੇਂ ਵੀਡੀਓ ਨਾਲ ਉਦੋਂ ਤੱਕ ਇਜਾਜ਼ਤ ਦਿਓ ਪਾਕਿਸਤਾਨ ਜ਼ਿੰਦਾਬਾਦ।